ਤਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਕਪੂਰਥਲਾ ਪਿੰਡ ਖੁਖੜ ਡੈਣ, 2 ਦਿਨ ਪਹਿਲਾਂ 2 ਸਾਲ ਦਾ ਬੱਚਾ ਹੋਇਆ ਸੀ ਲਾਪਤਾ, ਜੋ 2 ਦਿਨ ਬਾਅਦ ਗੁਆਂਢੀਆਂ ਦੇ ਘਰੋਂ ਵਾਸ਼ਿੰਗ ਮਸ਼ੀਨ ਵਿੱਚ ਮਰਿਆ ਮਿਲਿਆ। ਕਿੰਨੇ ਬੱਚੇ, ਕਿੰਨੇ ਟੋਟਲ? 2 ਬੱਚੇ ਸੀ, ਇੱਕ ਵੱਡਾ ਲੜਕਾ ਤੱਕ ਜਿਹਦੀ ਜਿੱਤ ਹੋ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪੰਜਾਬ ਦੇ ਅਲੱਗ ਅਲੱਗ ਇਲਾਕਿਆਂ ਤੋਂ ਅੱਜ ਕੱਲ੍ਹ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਨਸ਼ਰ ਕਰਦਿਆਂ ਹੋਇਆਂ ਵੀ ਦਿਲ ਰੋ ਉੱਠਦਾ ਹੈ। ਕਿਤੇ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਦ ਫੈਲੀ ਹੋ ਰਹੀ ਹੈ, ਕਿਤੇ ਛੋਟੇ ਛੋਟੇ ਬੱਚੇ ਮੌਤ ਦੇ ਘਾਟ ਉਤਾਰੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਕੁਝ ਅਜਿਹੀ ਹੀ ਦੁਖਦ ਘਟਨਾ ਵਾਪਰੀ ਕਪੂਰਥਲਾ ਦੇ ਪਿੰਡ ਖੁਖੜ ਡੈਣ ਵਿਖੇ, ਜਿੱਥੇ 2 ਸਾਲ ਦਾ ਮਾਸੂਮ ਬੱਚਾ ਜੋ ਭੇਦ ਭਰੇ ਹਾਲਾਤਾਂ ਵਿੱਚ ਮਰਿਆ ਹੋਇਆ ਗੁਆਂਢੀਆਂ ਦੇ ਘਰੋਂ ਉਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਮਿਲਿਆ। ਸੂਚਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਹੋਈ ਕਪੂਰਥਲਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਬੱਚਾ 2 ਦਿਨ ਪਹਿਲਾਂ ਖੇਲਦਾ ਘਰੋਂ ਲਾਪਤਾ ਹੋ ਗਿਆ ਸੀ। ਪਰਿਵਾਰ ਦੇ ਮੈਂਬਰਾਂ ਨੇ ਪੁਲਿਸ ਨੂੰ ਸੂਚਨਾ ਵੀ ਦਿੱਤੀ ਸੀ ਅਤੇ ਆਪਣੇ ਗੁਆਂਢੀਆਂ ਦੇ ਉੱਤੇ ਬੱਚੇ ਨੂੰ ਅਗਵਾਹ ਕਰਨ ਦਾ ਸ਼ੱਕ ਵੀ ਜਤਾਇਆ ਸੀ। ਪੁਲਿਸ ਟੀਮ ਨੇ ਜਦ ਗੁਆਂਢੀਆਂ ਦੇ ਘਰ ਦੀ ਤਲਾਸ਼ੀ ਲਿੱਤੀ ਤਾਂ ਬੱਚਾ ਬਰਾਮਦ ਹੋ ਗਿਆ, ਪਰ 2 ਸਾਲ ਦਾ ਮਾਸੂਮ ਬੱਚਾ ਵਾਸ਼ਿੰਗ ਮਸ਼ੀਨ ਦੇ ਵਿੱਚ ਪਿਆ ਹੋਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਭਾਜੀ, ਕੌਣ ਸੀ ਵਿਆਹ ਤੇ ਆਇਆ ਹੋਇਆ ਇੱਥੇ? ਤੁਹਾਡੇ ਵਾਈਫਾਈ ਸੀ, ਕੌਣ ਆਇਆ ਸੀ? ਹਾਂਜੀ, ਵਾਈਫਾਈ ਸੀ, ਵੀ ਕੰਮ ਤੇ ਗਿਆ ਹੋਇਆ ਸੀਗਾ। ਅੱਛਾ, ਇਹਨਾਂ ਦੇ ਵਾਈਫਾਈ ਸੀ ਕਿ ਜਿੱਦਾਂ ਇਹ ਕੰਮ ਤੇ ਜਾਂਦਾ ਸੀ, ਜਲੰਧਰ ਜਾਂਦਾ ਸੀ ਕੰਮ ਦੇ ਕਰੇ। ਇਹ ਕਿਹੜੇ ਪਿੰਡ ਦੇ ਰਹਿਣ ਵਾਲੇ? ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਸਰਾਈ ਪਿੰਡ ਸਾਡਾ। ਕਿੰਨੇ ਬੱਚੇ, ਕਿੰਨੇ ਟੋਟਲ? 2 ਬੱਚੇ ਸੀ, ਇੱਕ ਵੱਡਾ ਲੜਕਾ ਤੱਕ ਜਿਹਦੀ ਜਿੱਤ ਹੋ ਗਈ ਆ। ਅੱਛਾ, 2 ਲੜਕੇ ਸੀ। ਤੇ ਵਾਈਫ ਇਹਨਾਂ ਦੀ ਤੇ ਵਿਆਹ ਤੇ ਗਏ ਹੋਏ ਸੀ ਜਦੋਂ ਉਹਨਾਂ ਨੇ? 22 ਦਾ ਵਿਆਹ, 21 ਦਾ ਵਿਆਹ ਤਾਂ ਹਜੇ, ਮਤਲਬ 22 ਤਰੀਕ ਦਾ ਵਿਆਹ ਹਜੇ ਆਉਣਾ ਨਾ ਜੀ। ਅੱਛਾ, ਹਾਂਜੀ, ਪਹਿਲੇ ਹੀ ਕਾਂਡ ਉਹਨਾਂ ਨੇ ਮਤਲਬ ਇਹ ਕਰ ਦਿੱਤਾ। ਤੇ ਬੱਚੇ ਕਿੱਦਾਂ ਲੈ ਗਏ ਉਹ ਆਪਣੇ ਕੋਲ? ਬੱਚੇ ਚ ਤਾਂ ਹੁਣ ਬਿਲਕੁਲ ਗਵਾਂਢ ਸੀਗਾ ਜਨਾਬ ਉਹ। ਅੱਛਾ, ਬਿਲਕੁਲ ਗਵਾਂਢ ਆ। ਕਦੋਂ ਆਪਦੀ ਲੜਕੀ ਕੋਈ ਛੋਟੀ ਮੋਟੀ ਭੇਜੀ ਉਹਨਾਂ ਨੇ, ਜਾ ਉਹਨਾਂ ਨੂੰ ਆਵਾਜ਼ ਮਾਰ ਕੇ ਲਿਆ, ਬੱਚਿਆਂ ਦੋ ਭਰਾਵਾਂ ਨੂੰ ਲੈ ਗਈ ਸੀ ਖੇਡਦੇ ਰਹੇ, ਹੁਣ ਬੱਚੇ ਕੱਟੇ। ਅੱਛਾ, ਉਹ ਕਿਤੇ ਇਹਨਾਂ ਨੂੰ ਬਹਾਨੇ ਦੇ ਨਾਲ ਛੋਟੀ ਜਿਹੀ ਬੱਚੀ ਸੀ ਕਿਤੇ ਲੈ ਗਈ, ਛੋਟੀ ਸੀ ਉਹ ਵੀ ਕਿਤੇ ਇਹਨਾਂ ਦੇ ਮੁੰਡੇ ਤੋਂ ਐ ਲੜਕੇ ਥੋੜੀ ਵੱਡੀ ਹੋਊਗੀ ਜਾਂ, ਮੈਂ ਤਾਂ ਦੇਖੀ ਨਹੀਂ ਮੈਨੇ ਉਹਨਾਂ ਨੂੰ ਫਿਰ ਜਦੋਂ ਉਹਨੂੰ ਛੋਟੇ ਮੁੰਡੇ ਨੂੰ ਅੰਦਰ ਤਾੜ ਕੇ ਕਿਤੇ ਉਹਨੇ ਇਹਨਾਂ ਦੋ ਨੂੰ ਦੁੱਕੇ ਦੁੱਕੇ ਮਾਰ ਕੇ ਭਜਾਇਆ ਤਾਂ ਪਤਾ ਤੇ ਇੰਨਾ ਲੱਗਾ ਕਿ ਉਹਨੇ ਕੈਮਰੇ ਲੱਗੇ ਹੋਏ ਸੀਗੇ ਇਹਦੇ ਮਾਮਿਆਂ ਦੇ ਘਰੇ। ਅੱਛਾ, ਇਹ ਲੜਕਾ ਜਿਹੜਾ ਮਾਰਿਆ ਨਾ, ਇਹਦੇ ਘਰੇ ਕੈਮਰੇ ਬਾਹਰ ਵੀ ਲੱਗੇ ਹੋਏ ਆ ਤੇ ਅੰਦਰ ਵੀ ਕਿਤੇ ਕੈਮਰੇ ਲੱਗੇ ਸੀ। ਅੱਛਾ, ਜਦੋਂ ਪੜਤਾਲ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਪੁਲਿਸ ਵਾਲਿਆਂ ਜਾ ਕੇ ਮੁਲਾਜ਼ਮਾਂ ਨੇ ਕੈਮਰੇ ਚੈੱਕ ਕੀਤੇ ਆ, ਕੈਮਰੇ ਜੋ ਚੈੱਕ ਕੀਤੇ ਆ ਤਾਂ ਉਹਦੇ ਵਿੱਚ ਜੋ ਬੱਚੇ ਗਏ 3 ਵਾਂ ਤੋਂ ਵਾਪਸ 2 ਆਏ ਆ, ਤਾਂ ਫਿਰ ਉਹਨਾਂ ਦੇ ਸ਼ੱਕ ਹੋ ਗਏ ਉਦੋਂ ਜਦੋਂ ਜਾ ਕੇ ਪੜਤਾਲ ਕੀਤੀ ਚੰਗੀ ਤਰ੍ਹਾਂ। ਉਹ ਕੱਪੜੇ ਧੋਣ ਵਾਲੀ ਮਸ਼ੀਨ ਦੇ ਲਾਗੇ ਨਹੀਂ ਸੀ ਜਾਣ ਦਿੰਦੀ, ਉਹਦੇ ਮੋਹਰੇ ਹੋ ਕੇ ਖੜੀ ਸੀ, ਫਿਰ ਮੁੜ ਕੇ ਮੁਲਾਜ਼ਮਾਂ ਨੇ ਕਿਤੇ ਜਾ ਕੇ ਉਹਦੇ ਵਿੱਚੋਂ ਖੋਲ ਲਿਆ, ਉਹਦੇ ਵਿੱਚੋਂ ਕੱਪੜੇ ਦੇ। ਉਹਨਾਂ ਨੇ ਅਰੈਸਟ ਕਰ ਲਿਆ? ਹਾਂਜੀ, ਅਰੈਸਟ ਕਰ ਲਿਆ ਜੀ। ਕਿੰਨੇ ਬੰਦੇ ਅਰੈਸਟ ਕੀਤੇ? 3 ਬੰਦੇ ਅਰੈਸਟ ਕੀਤੇ ਹਨ, 3 ਪੁੱਛਣਾ ਪੈਣਾ ਕਿ ਕਿੰਨੇ ਜਿਹੜੇ ਖਲ 3 ਜਨਾਨੀ ਨੂੰ ਕੀਤਾ ਉਹਨੇ ਖਾਲਾ। ਠੀਕ ਹੈ, ਹਾਂਜੀ, ਇਹਦਾ ਮਤਲਬ ਕਲੀਅਰ ਨਹੀਂ ਗਾ ਵੀ ਕਿੰਨੇ ਮਤਲਬ ਅਰੈਸਟ ਕੀਤੇ ਉਹਨਾਂ ਨੇ, ਤੇ ਹੁਣ ਅਸੀਂ ਉੱਥੇ ਥਾਣੇ ਕੋਲ ਹੋ ਕੇ ਆਏ ਹਾਂ, ਉੱਥੇ DSP ਦੇ ਸਾਹਿਬ ਦੇ ਕੋਲੋਂ, ਇੰਸਪੈਕਟਰ ਦੇ ਕੋਲੋਂ, ਤੋਂ ਹੁਣ ਮੌਕਾ ਦੇਖਣ ਵਾਸਤੇ ਮਿਲ ਰਿਹਾ ਇਹ ਨਾਲ ਗਿਆ ਸੀ ਉਹਨਾਂ ਦੇ। ਇਹ ਛੋਟਾ ਸੀਗਾ? ਇਹ ਵੱਡਾ ਸੀ, ਉਹ ਛੋਟਾ ਸੀ। ਅੱਛਾ, ਉਹ ਛੋਟਾ ਸੀਗਾ। ਤੇ ਮਾਰਿਆ ਕਿਹਨੇ? ਮਾਰਿਆ ਕੀ ਨਾਂ ਉਹਨਾਂ ਦਾ? ਨਾਂ ਦਾ ਨਹੀਂ ਜੀ ਪਤਾ। ਕੋਈ ਪੁਰਾਣਾ, ਕੋਈ ਰੰਜੇ ਸੀ, ਕੀ ਗੱਲ ਜੀ? ਚਲੋ, ਇਹਨਾਂ ਦਾ ਪਿੰਡ ਦਾ ਮਾਮਲਾ ਸੀਗਾ, ਹੋ ਸਕਦਾ ਕੋਈ ਪਤਾ ਨਹੀਂ। ਨਹੀਂ, ਨਾਨਕਾ ਪਿੰਡ ਆਇਆ, ਸਾਡਾ ਤਾਂ ਪਿੰਡ ਹੈਗਾ ਫਰੀਸਰ। ਅੱਛਾ, ਇਹ ਪਿੰਡ ਗ੍ਰੈਂਡ ਦੀ ਗੱਲ ਆ ਜੀ। ਗ੍ਰੈਂਡ ਦੇ ਨਾਨਕੇ ਸੀ ਤੇ ਨਾਨਕੇ ਦੇ ਪਿੰਡ ਆਏ ਸੀ, ਵਿਆਹ ਸੀ ਇਹਨਾਂ ਦੇ ਮਾਮੇ। ਅੱਛਾ ਅੱਛਾ, ਗੁਰਨਜੀਤ ਦਾ
ਜਿੱਦਾਂ ਹੀ ਬੱਚੇ ਦੀ ਲਾਸ਼ ਇਲਾਕਾ ਵਾਸੀਆਂ ਨੇ ਵੇਖੀ ਤਾਂ ਹਰ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਵਾਸਤੇ ਸਿਵਲ ਹਸਪਤਾਲ ਭੇਜ ਦਿੱਤਾ ਹੈ ਤੇ ਹੁਣ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਬੱਚੇ ਦੇ ਨਾਲ ਆਖਿਰ ਹੋਇਆ ਕੀ ਸੀ, ਬੱਚੇ ਨੂੰ ਆਖਿਰ ਕਿੱਦਾਂ ਮੌਤ ਦੇ ਘਾਟ ਉਤਾਰਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਅਜੇ ਤੱਕ ਮੀਡੀਆ ਦੇ ਸਾਹਮਣੇ ਕੁਝ ਵੀ ਨਹੀਂ ਬੋਲਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਬੇਕਸੂਰੇ ਬੱਚੇ ਦੀ ਮੌਤ ਦਾ ਅਸਲ ਸੱਚ ਕੀ ਸਾਹਮਣੇ ਆਉਂਦਾ ਹੈ, ਕਿ ਇਸ ਬੱਚੇ ਦੇ ਨਾਲ ਵੀ ਕੋਈ ਬਦਫੈਲੀ ਕੀਤੀ ਗਈ ਜਾਂ ਕਿਸੇ ਆਪਸੀ ਰੰਜਿਸ਼ ਦੇ ਕਰਕੇ ਫੁੱਲਾਂ ਜਿਹਾ 2 ਸਾਲ ਦਾ ਬੱਚਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਸਭ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਤੁਸੀਂ ਸਭ ਇਸ ਮਸਲੇ 'ਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਗੁਰਬਾਣੀ ਅਖੰਡ ਬਾਣੀ ਵਾਸਤੇ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਤੇ ਨੋਟੀਫਿਕੇਸ਼ਨ ਵਾਸਤੇ ਬੈਲ ਨੂੰ ਰਿੰਗ।